ਭਾਜੀ ਪਿਛਲੀ ਵਾਰ ਜਦੋਂ ਤੁਸੀਂ ਹਾਰੇ ਸੀ ਤੁਹਾਡੇ ਵੱਲੋਂ ਗੱਲ ਕਹੀ ਗਈ ਸੀ ਕਿ ਮੇਰੇ ਕੋਲ ਤਾਂ ਕੁੜਤੇ ਪਜਾਮੇ ਦੀ ਸਿਲਾਈ ਦੇ ਪੈਸੇ ਦੇਣ ਜੋਗੇ ਪੈਸੇ ਨਹੀਂ ਦੇ ਤਾਂ ਮੈਂ ਨਹੀਂ ਮੈਨੂੰ ਖੜੇ ਹੋਣਾ ਤੇ ਫਿਰ ਕਿੱਦਾਂ ਵਿਚਾਰ ਬਣਿਆ ਫਿਰ ਦੁਬਾਰਾ ਜਨਤਾ ਜਨਤਾ ਦਿੰਦੀ ਜੀ ਪੈਸੇ ਦੁਬਾਰਾ ਖੜੇ ਹੋਣ ਵਾਸਤੇ ਜਨਤਾ ਸਪੋਰਟ ਕਰਦੀ ਹੈ ਦੇਣ ਵਾਸਤੇ ਲੈਣ ਵਾਸਤੇ ਸਾਰੀ ਜਗ੍ਹਾ ਜਨਤਾ ਸਾਨੂੰ ਖੜਾ ਕਰ ਰਹੀ ਜਦ ਤੱਕ ਜਨਤਾ ਸਾਡੇ ਨਾਲ ਆ ਤਦ ਤੱਕ ਆਪਾਂ ਖੜੇ ਹੋਵਾਂਗੇ ਨਹੀਂ ਤੇ ਇੱਥੋਂ ਪਾਸਪੋਰਟ ਲਵਾਵਾਂਗੇ ਬਾਹਰ ਜਾ ਕੇ ਬੈਠ ਕੇ ਕੋਈ ਬਾਹਰ ਦਾ ਕੰਮ ਜਾ ਕਰਾਂਗੇ ਇੱਥੇ ਫਿਰ ਤਾਂ ਨਜ਼ਰ ਹੀ ਆਵਾਂਗੇ ਮੈਨੂੰ ਬੋਲਾ ਬੈਂਕ ਦਾ ਬੈਂਕ ਬਾਂਝੂਗਾ ਜੇ ਮੈਂ ਜੇ ਜਨਤਾ ਨੇ ਮੈਨੂੰ ਚਾਹਿਆ ਬਣਾਉਣ ਵਾਸਤੇ ਤੇ ਮੈਂ ਬਾਂਝੂਗਾ ਇਹ ਸਾਰੇ ਮੈਨੂੰ ਕਹਿੰਦੇ ਯਾਰ ਤੂੰ ਕੋ ਫਾਰਮ ਭਰ ਜਾਂ ਮੈਂ ਕੱਲੇ ਫਾਰਮ ਭਰਦੇ ਸਾਰੀ ਦੁਨੀਆ ਦਾ ਫਾਰਮ ਭਰੇ ਸਾਰਾ ਰਿਜੈਕਟ ਕਰਾ ਦੋ ਯਾਰ ਤੂੰ ਜਿਹੜਾ ਕਰੇ ਮੈਨੂੰ ਜ਼ਿਆਦਾ ਨਹੀਂ ਤੇ 1000 ਫੋਨ ਆ ਗਿਆ ਯਾਰ ਤੂੰ ਫਾਰਮ ਕਿਉਂ ਮੈਂ ਕਹੇ ਮੇਰੀ ਅੱਛਾ ਮੈਂ ਕੱਲਾ ਹੀ ਇੱਥੇ ਦੁਨੀਆ ਜਾਗਾ ਬਾਕੀ ਬੰਦੇ ਨਹੀਂ ਹੈਗੇ ਦੁਨੀਆ ਦੇ ਮੈਂ ਇੱਕ ਵਾਰ ਜਨਤਾ ਦਾ ਕੰਮ ਨਾ ਕਰ ਸਕਿਆ ਮੈਂ ਦੁਬਾਰਾ ਨਹੀਂ ਖੜਾ ਇਹੀ ਗੱਲ ਹੋਊਗੀ ਤੇ ਇਹ ਤੁਸੀਂ ਗੱਲ ਨਾ ਕਹੋ ਵੀ ਤੂੰ ਖੜਾ ਹੋ ਗਿਆ ਯਾਰ ਇੱਕੋ ਹੀ ਫੋਨ ਆਉਂਦਾ ਯਾਰ ਫਿਰ ਖੜਾ ਹੋ ਗਿਆ ਮੈਂ ਕਹ ਯਾਰ ਸਾਰੇ 19-31 ਬੰਦਿਆਂ ਨੇ ਇੱਥੇ ਡੀਸੀ ਫਾਈਲ ਭਰੀ ਸੀ ਡੀਸੀ ਸਾਹਿਬ ਨੇ ਜਿਹੜੇ ਬੰਦੇ ਹਾਜ਼ਰ ਸੀਗੇ 19 ਬੰਦੇ ਹਾਜ਼ਰ ਸੀਗੇ 20 ਬੰਦੇ ਉਹਨਾਂ 'ਚੋਂ 20 ਬੰਦੇ ਪਾਸ ਕੀਤੇ ਉਹਨਾਂ 19 ਇੱਕ ਬੰਦੇ ਨੇ ਫਾਈਲ ਵਾਪਸ ਲੈਣੀ 19 ਬੰਦੇ ਰਹਿ ਗਏ ਠੀਕ ਹੈ ਜੀ ਉਹਨਾਂ ਨੂੰ ਕੋਈ ਸਰਦਰਦੀ ਨਹੀਂ ਮੇਰੇ ਖੜੇ ਹੋਣ ਦੇ ਨਾਲ ਵੱਡੀਆਂ ਵੱਡੀਆਂ ਪਾਰਟੀਆਂ ਨੂੰ ਵੱਡੇ ਵੱਡੇ ਬੰਦਿਆਂ ਨੂੰ ਬੜਾ ਦੁੱਖ ਲੱਗਾ ਵੀ ਇਹ ਬੰਦਾ ਕਿਉਂ ਖੜਾ ਯਾਨੀ ਕਿ ਇੱਕ ਗਰੀਬ ਬੰਦਾ ਸੀਟ ਲੈ ਜਾਵੇਗਾ ਉਹ ਢਿੱਡ ਦਰਦ ਹੁੰਦਾ ਉਹ ਦਰਦ ਹੁੰਦਾ ਹੀ ਰਹਿੰਦਾ ਉਹ ਤੁਸੀਂ ਚੋਣ ਪ੍ਰਚਾਰ ਸ਼ੁਰੂ ਕੀਤਾ ਤੁਸੀਂ ਖੁਦ ਗਾਣੇ ਬਣਾਉਣ ਦੇ ਵਿੱਚ ਬੜੇ ਫੇਮਸ ਹੋ ਕਿ ਤੁਸੀਂ ਕਿਸੇ ਵੀ ਸਿਚੁਏਸ਼ਨ ਤੇ ਗਾਣਾ ਬਣਾ ਲੈਂਦੇ ਆਪਣੇ ਉੱਤੇ ਕਿਹੜਾ ਗਾਣਾ ਬਣਾਇਆ ਜਿਹੜਾ ਇਲੈਕਸ਼ਨ ਮੇਰੀ ਗੱਲ ਸਾਨੂੰ ਪੈਂਦੀ ਗਾਣੇ ਦੀ ਇੱਕ ਪਾਸੇ ਰਹਿ ਗਿਆ ਮਿੰਨੀ ਮੈਂ ਸਸਪੁੱਟਨੀ ਪਾਰਟ 2 ਫਿਲਮ ਦੇ ਚ ਆਇਆ ਇੱਕ ਮੈਂ ਹਿੰਦੀ ਫਿਲਮ 'ਚ ਵੀ ਆ ਗਿਆ ਵਾਂ ਸ਼ਕਤੀ ਕਪੂਰ ਜੀ ਨਾਲ ਬਹੁਤ ਛੇਤੀ ਤੁਹਾਨੂੰ ਦੇਖਣ ਮਿਲੇਗੀ ਨੀ ਮੈਂ ਸਸਪੁੱਟਨੀ ਪਾਰਟ 2 ਉਹਦੇ ਵਿੱਚ ਦੇਖਿਆ ਤੇ ਸ਼ਕਤੀ ਕਪੂਰ ਦਾ ਮੇਰਾ ਥੋੜਾ ਰੋਲ ਆ ਔਰ ਮੈਂ ਉਹਦੇ ਵਿੱਚ ਫਿਲਮ ਦੇ ਗਾਣੇ ਬੰਦ ਕਰ ਵੀ ਗਾਣੇ ਵਿੱਚ ਚੱਲੂਗਾ ਸਾਰਾ ਕੁਝ ਚੱਲੂਗਾ ਫਿਲਹਾਲ ਇਹ ਧਿਆਨ ਹੈ ਇਲੈਕਸ਼ਨਾਂ ਵਾਲਾ ਮਨੇ ਇਲੈਕਸ਼ਨਾਂ ਤੇ ਤੁਸੀਂ ਖੜੇ ਹੋ ਤੁਹਾਡੇ ਫੈਨਸ ਵੀ ਜਾਣਦੇ ਕਿ ਕਿਤਾ ਗਾਣਾ ਤੁਹਾਡੇ ਆਪਣੇ ਉੱਤੇ ਇਲੈਕਸ਼ਨਾਂ ਉੱਤੇ ਗਾਣਾ ਵੀ ਕਰ ਕੀਤਾ ਉਹਦਾ ਡੀਜੀਪੀ ਪੰਜਾਬ ਦਾ ਜੜ ਦੀ ਕੋਠੀ ਮੈਂ ਮੁੰਡਾ ਫੌਜੀ ਦਾ ਕੁੜੀ ਮੈਨੂੰ ਕਹਿੰਦੀ ਗੋਡ ਬਲੈਸ ਯੂ ਯਾਰੀਆਂ ਮੈਂ ਚਮਕੀਦਾ ਸਹੀ ਮੈਨੇ ਲੀਡਰਸ਼ਿਪ ਗਰੀਬਾਂ ਦੀ ਆ ਕਿਦਾਂ ਕੀ ਮੀਰਾ ਦੀ ਇਹ ਸਾਡੇ ਤੋਂ ਸਾਡਾ ਰਾਜ ਖੋਇਆ ਗਿਆ ਅਸੀਂ ਕਿਉਂਕਿ ਅਸੀਂ ਜਾਤ ਪਾਤ ਦੇ ਵਿੱਚ ਫਰਕਾਂ 'ਚ ਪੈ ਗਏ ਅਸੀਂ ਭੇਵ ਭਾਵਨਾ ਦੇ ਫਰਕਾਂ 'ਚ ਪੈ ਗਏ ਸਾਡੇ ਬੱਲੇ ਕੁਛ ਨਹੀਂ ਆ ਅਤੇ ਸਾਡੇ ਕੋਲ ਸਾਡਾ ਹੱਥ ਘਰ ਹੋਇਆ ਗਿਆ ਹੁਣ ਉਹ ਗਰੀਬ ਬੰਦਾ ਕਦੇ ਵੀ ਲੀਡਰ ਨਹੀਂ ਬਣ ਸਕਦਾ ਮੈਂ ਇਹ ਗੱਲ ਕਹੂੰਗਾ ਮੈਨੂੰ ਵੋਟ ਪਾਓ ਜਾਂ ਨਾ ਪੜਾਓ ਆਪਣੇ ਬੱਚੇ ਜ਼ਰੂਰ ਪੜਾਇਓ ਕਿਉਂਕਿ ਆਉਣ ਵਾਲਾ ਟਾਈਮ ਇੱਦਾਂ ਦਾ ਲਿਆ ਦੇਣਾ ਹੁਣ ਪੇਟੀਐਮ ਕਰਦੇ ਆ ਕਦੇ ਕੁਛ ਕਰਦੇ ਜੇ ਤੁਹਾਡੇ ਬੱਚੇ ਨੂੰ ਨਾ ਕਰਨਾ ਹੈ ਤਾਂ ਤੁਹਾਡੇ ਬੱਚਿਆਂ ਨੇ ਤੁਹਾਨੂੰ ਰੋਣਾ ਬੈਠ ਕੇ ਮੈਨੂੰ ਭਾਵੇਂ ਵੋਟ ਪਾਓ ਜਾਂ ਨਾ ਪਾਓ ਕੋਈ ਵੀ ਲੀਡਰ ਨਹੀਂ ਗੱਲ ਨਹੀਂ ਕਹਿਦਾ ਪਰ ਆਪਣੇ ਬੱਚਿਆਂ ਨੂੰ ਜ਼ਰੂਰ ਪੜਾ ਲਿਓ ਜਲੰਧਰ ਦੇ ਵਿੱਚ ਚੋਣਾਂ ਹੋਣ ਤੇ ਨੀਟੂ ਸ਼ਟਰਾਵਾਲੇ ਦਾ ਜ਼ਿਕਰ ਨਾ ਹੋਵੇ ਤਾਂ ਬਹੁਤ ਹੀ ਅਧੂਰਾ ਲੱਗਦਾ ਕਿਉਂਕਿ ਨੀਟੂ ਸ਼ਟਰਾਵਾਲਾ ਇੱਕ ਅਜਿਹੀ ਪਰਸਨੈਲਿਟੀ ਹੈ ਜਿਹੜੇ ਕਿ ਲੋਕਾਂ ਨੂੰ ਐਂਟਰਟੇਨ ਕਰਨ ਦੇ ਨਾਲ ਨਾਲ ਹਮੇਸ਼ਾ ਇਸ ਦੌੜ ਦੇ ਵਿੱਚ ਰਹਿੰਦੇ ਨੇ ਕਿ ਕਿਤੇ ਨਾ ਕਿਤੇ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਜਿੱਤ ਮਿਲੇ ਇਸ ਵਾਰੀ ਫਿਰ ਲੋਕ ਸਭਾ ਜਿਮਣੀ ਚੋਣਾਂ ਨੂੰ ਲੈ ਕੇ ਜਲੰਧਰ ਦੇ ਵਿੱਚ ਖੜੇ ਹੋਏ ਨੇ ਨੀਟੂ ਸ਼ਟਰਾਵਾਲਾ ਉਹਨਾਂ ਨਾਲ ਗੱਲ ਕਰਾਂਗੇ ਬਹੁਤ ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ ਭਾਈ ਤੁਹਾਡਾ ਪੰਜਾਬੀ ਧੰਨਵਾਦ ਜੀ ਮਿਹਰਬਾਨੀ ਜੀ ਵਾਹਿਗੁਰੂ ਜੀ ਕਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ ਜੈ ਭੀਮ ਜੈ ਪਰ ਜੈ ਭਗਵਾਨ ਵਾਲਮੀਕ ਜੈ ਗੁਰੂ ਰਵਿਦਾਸ ਹਾਲੇਲੂਇਆ ਗੌਸ ਪਾਕ ਅੱਲਾਹ ਤਾਲਾ ਖੁਸ਼ੀਆਂ ਦੇਵੇ 11ਵੀਂ ਸਰਕਾਰ ਸਭ ਨੂੰ ਖੁਸ਼ੀਆਂ ਦੇ ਤੂੰ ਹੀ ਨਿਰੰਕਾਰ ਮੈਂ ਤੇਰੀ ਸ਼ਰਨ ਹਮ ਨੂੰ ਬਖਸ਼ ਲੋ ਜਕਾਰਾ ਮਾਂ ਸ਼ੇਰਾਂ ਵਾਲੀ ਦਾ ਜਕਾਰਾ ਮਾਂ ਚਿੰਤਪੁਰਨੀ ਦਾ ਬੋਲ ਭੋਲੇ ਭੰਡਾਰੀ ਦੀ ਜੈ ਸਦਾ ਹੀ ਜੈ ਨੀਟੂ ਭਾਜੀ ਪਿਛਲੀ ਵਾਰ ਜਦੋਂ ਤੁਸੀਂ ਹਾਰੇ ਸੀ ਤੁਹਾਡੇ ਵੱਲੋਂ ਗੱਲ ਕਹੀ ਗਈ ਸੀ ਕਿ ਮੇਰੇ ਕੋਲ ਤਾਂ ਕੁੜਤੇ ਪਜਾਮੇ ਦੀ ਸਿਲਾਈ ਦੇ ਪੈਸੇ ਦੇਣ ਜੋਗੇ ਪੈਸੇ ਨਹੀਂ ਰਹੇ ਤਾਂ ਮੈਂ ਨਹੀਂ ਹੁਣ ਖੜੇ ਹੋਵਾਂਗਾ ਤੇ ਫਿਰ ਕਿੱਦਾਂ ਵਿਚਾਰ ਬਣਿਆ ਫਿਰ ਦੁਬਾਰਾ ਜਨਤਾ ਜਨਤਾ ਦਿੰਦੀ ਜੀ ਪੈਸੇ ਦੁਬਾਰਾ ਖੜੇ ਹੋਣ ਵਾਸਤੇ ਜਨਤਾ ਸਪੋਰਟ ਕਰਦੀ ਹੈ ਦੇਣ ਵਾਸਤੇ ਲੈਣ ਵਾਸਤੇ ਸਾਰੀ ਜਗ੍ਹਾ ਜਨਤਾ ਸਾਨੂੰ ਖੜਾ ਕਰ ਜਦ ਤੱਕ ਜਨਤਾ ਸਾਡੇ ਨਾਲ ਆ ਤਦ ਤੱਕ ਆਪਾਂ ਖੜੇ ਹੋਵਾਂਗੇ ਨਹੀਂ ਤੇ ਇੱਥੋਂ ਪਾਸਪੋਰਟ ਲਵਾਵਾਂਗੇ ਬਾਹਰ ਜਾ ਕੇ ਬੈਠ ਕੇ ਕੋਈ ਬਾਹਰਲੇ ਕੰਮ ਜਾ ਕਰਾਂਗੇ ਇੱਥੇ ਫਿਰ ਤਾਂ ਨਜ਼ਰ ਨਹੀਂ ਆਵਾਂਗੇ ਥੋੜੀ ਕਿਤੇ ਤੇ ਦੇਖੋ ਸਾਡਾ ਫੰਡ ਆਇਆ ਕਿ ਅਸੀਂ ਦੇਸ਼ ਵਾਸਤੇ ਕੁਝ ਕਰ ਸਕੀਏ ਜਿੱਦਾਂ ਲੋਕੀ ਕਰਦੇ ਆ ਆਪਾਂ ਉਹਨਾਂ ਵਰਗੇ ਨਹੀਂ ਹੋਵਾਂਗੇ ਕੋਈ ਵਧੀਆ ਚੀਜ਼ ਲੈ ਕੇ ਆਵਾਂ ਸਟੂਲ ਕਾਸਟ ਸਮਾਜ ਵਾਸਤੇ ਇਹਨਾਂ ਨੇ ਬੇੜਾ ਗਰਕ ਕੀਤਾ ਸਰਕਾਰੀ ਪੈਨਸ਼ਨਾਂ ਬੰਦ ਕਰ ਦਿੱਤੀਆਂ ਹਰ ਕਿਤੇ ਨਾ ਕਿਤੇ ਗੜਬੜੀ ਕਰੀ ਜਾਂਦੇ ਪਏ ਆ ਆਪਣਾ ਇਹ ਜੇ ਹੁਣ ਗੱਲ ਕਰੀਏ ਆਪਾਂ ਵੋਟਾਂ ਦੀ ਵੋਟਾਂ ਤੋਂ ਪਹਿਲਾਂ ਹੀ ਵੱਡੇ ਵੱਡੇ ਪੋਸਟਰ ਲਾ ਕੇ ਦਿਖਾ ਦਿੱਤੇ ਇਹਨਾਂ ਨੇ ਵੱਡੇ ਵੱਡੇ ਐਲਾਨ ਕਰ ਦਿੱਤੇ ਜੀ ਡੋਰ ਟੂ ਡੋਰ ਕਰਨੇ ਸ਼ੁਰੂ ਕਰ ਦਿੱਤੇ ਮੀਟਿੰਗਾਂ ਕਰਨੇ ਸ਼ੁਰੂ ਕਰਤੀਆਂ ਸਾਡੇ 24 ਤਰੀਕ ਨੂੰ ਮੀਟਿੰਗਾਂ 26 ਤਰੀਕ ਨੂੰ ਆਪਾਂ ਅੱਜ ਜਾ ਕੇ ਇਹਨਾਂ ਦੇ ਸਾਹਮਣੇ ਆਪਾਂ ਐਨਓਸੀ ਲੈ ਆਪਾਂ ਲੈ ਮਨਜ਼ੂਰੀਆਂ ਲੈਣ ਆਏ ਹਾਂ ਵੀ ਸਾਨੂੰ ਪਰਮਿਸ਼ਨ ਦਿੱਤੀ ਜਾਵੇ ਆਪਾਂ ਡੋਰ ਟੂ ਡੋਰ ਕਰਨਾ ਜੀ ਆਪਾਂ ਆਹ ਕਰਨਾ ਜੀ ਆਪਾਂ ਉਹ ਕਰਨਾ ਆਪਾਂ ਸਾਨੂੰ ਅੱਜ ਮਿਲਦੀਆਂ ਪਈਆਂ ਪਰਮਿਸ਼ਨਾਂ ਉਹਨਾਂ ਨੇ ਮਹੀਨਾ ਪਹਿਲਾਂ ਕਿੱਥੋਂ ਪਰਮਿਸ਼ਨਾਂ ਲੈਣੀਆਂ ਇਹ ਜਾਂ ਚੋਣ ਕਮਿਸ਼ਨਰ ਸਾਹਿਬ ਕੋਲ ਗੱਲ ਪਹੁੰਚੀ ਨਹੀਂ ਜਾਂ ਕਿਸੇ ਸ਼ਿਕਾਇਤ ਨਹੀਂ ਕੀਤੀ ਅੰਦਰੋਂ ਕੁਝ ਵੰਡਿਆ ਗਿਆ ਕੁਝ ਕੱਢਿਆ ਗਿਆ ਜੀ ਪਤਾ ਨਹੀਂ ਕੀ ਕੁਝ ਕੀਤਾ ਗਿਆ ਜੀ ਕਹਿ ਸਕਦੇ ਕਿ ਤੁਹਾਡੇ ਨਾਲ ਭੇਦਭਾਵ ਕੀਤਾ ਜਾ ਰਿਹਾ ਕਿਉਂਕਿ ਤੁਹਾਡੇ ਪਾਰ ਜੇ ਹੁਣ ਗੱਲ ਕਰੀਏ ਤੇ ਮੈਂ ਗਰੀਬ ਆ ਮੇਰੇ ਘਰ ਗਏ ਗਨਮੈਨ ਚਲੋ ਉਹਨਾਂ ਨੇ ਦੇਖਿਆ ਵੀ ਸਿਸਟਮ ਉਦੋਂ ਦਾ ਯਾਰ ਵੀ ਚਲੋ ਚੱਲ ਗਏ ਮੈਨੂੰ ਕੋਈ ਗੱਲ ਨਹੀਂ ਆਪਾਂ ਹਜੇ ਵੀ ਇਹ ਕਿ ਗਰੀਬ ਅਮੀਰ ਦਾ ਫਰਕ ਆ
पर जदों उन्हां नूं इन्हें इन्हां बोर्ड लाउण दी किन्ने परमिशन दित्ती, 16 फुट की दीवार आ, 20 फुट का पोस्टर लगा, असीं उत्थे कित्थे ठोकी जाके अपना लाइए पोस्टर, जां पहलों इहनां कह दो वी तुसीं जित्ते पए हो, बाकी असीं नहीं खड़े हुंदे, बाकी रहण दो, दफा करो, खड़े होण दा मकसद ही ना दो। जे लोकतंत्र है, देखो 24 अप्रैल नूं साडी बोर्ड दा सानूं विधान मिलिया, संविधान मिलिया सीगा, भीम राव डॉक्टर बाबा साहब ने जो सानूं दस्सिया सीगा वी तुसीं अपनी वोट दे अधिकार राहीं तुसीं जो मर्जी सही मैंने लीडरशिप गरीबां दी आ कि ना कि अमीरां दी आ, ये साढ़े तो साडा राज खोया गया। असीं क्योंकि असीं जात पात दे विच फर्कां च पै गए, असीं भेद भावना दे फर्कां ते पै गए, साढ़े पल्ले कुछ नहीं आ ते साडे कोल साडा अधिकार खोया गया। हुण ओह गरीब बंदा कदे वी लीडर नहीं बन सकदा। अच्छा नीटू भाई दसो कि चोण निशान की मिले सानूं? ऑटो रिक्शा जी। ਕਿੱਦਾਂ ਪ੍ਰਚਾਰ ਕਰੂੰਗਾ? ਪਹਿਲਾਂ ਆਟੋ ਰਿਕਸ਼ਾ ਚਲਾਉਂਦਾ ਸੀਗਾ, ਹੁਣ ਮੈਂ ਆਟੋ ਰਿਕਸ਼ਾ ਪ੍ਰਚਾਰ ਕਰੂੰਗਾ ਜੀ। ਤੁਸੀਂ ਜਿੱਦਾਂ ਵੱਖ ਵੱਖ ਪਾਰਟੀਆਂ ਆਪਣੇ ਵਾਅਦੇ ਲੈ ਕੇ ਲੋਕਾਂ 'ਚ ਜਾ ਰਹੀਆਂ ਨੇ ਕਿ ਅਸੀਂ ਇਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਤੁਹਾਡੇ ਵੱਲੋਂ ਕੀ ਵਾਅਦਾ ਕੀਤਾ ਜਾ ਰਿਹਾ? ਹੋਣਾ ਕੁਛ ਨਹੀਂ ਗਾ ਜੀ, ਜਿਹਨੂੰ ਜਨਤਾ ਦਿਲ ਕਹੇਗੀ ਵੋਟ ਉਹਨੂੰ ਪਾਵਾਂਗੇ। ਆਪਾਂ ਲੋਕਾਂ ਦਾ, ਲੋਕਾਂ ਨੂੰ ਖਰੀਦ ਸਕਦੇ, ਲੋਕਾਂ ਦਾ ਇਮਾਨ, ਲੋਕਾਂ ਦੀ ਸੋਚ, ਲੋਕਾਂ ਦੀ ਆਤਮਾ ਨਹੀਂ ਖਰੀਦ ਸਕਦੇ, ਇਹਦੇ ਵਿੱਚ ਸਾਡਾ ਹੱਕ ਨਹੀਂ, ਇਹਦੇ ਸਿਰ ਰੱਬ ਦਾ ਹੱਕ ਵਾ। ਹੁਣ ਅੱਜ ਗੱਲ ਕਰੀਏ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਜਿਹੜੇ ਸਵਰਗ ਚ ਲਾਣਾ ਸ਼ੁਰੂ ਕਰ ਗਏ, ਜਿਹੜੇ ਤੋਂ ਦੁਨੀਆ ਛੱਡ ਗਏ, ਅਲਵਿਦਾ ਕਹਿ ਗਏ ਦੁਨੀਆ ਨੂੰ, ਦੁਨੀਆ ਸਾਰੀ ਨੂੰ ਅਲਵਿਦਾ ਕਹਿ ਗਏ, ਉਹ ਵੀ ਇੱਕ ਵਧੀਆ ਲੀਡਰ ਸੀਗੇ। ਮਰ ਹਰ ਕਿਸੇ ਨੇ ਜਾਣਾ, ਇਹ ਨਾ ਸੋਚੋ ਵੀ ਇੱਥੇ ਆ ਕੇ ਆਪਣਾ ਰਾਜ ਭਾਗ, ਜੇ ਕਿਸੇ ਤਾਕਤ ਜ਼ਿਆਦਾ ਉਹਨੇ ਹੀ ਮਰ ਜਾਣਾ, ਜੇ ਕਿਸੇ ਘੱਟ ਤਾਕਤ ਉਹਨੇ ਹੀ ਮਰ ਜਾਣਾ, ਮਰਨਾ ਹਰ ਕਿਸੇ ਨੇ, ਮਰਨਾ ਸੱਚ ਵਾ, ਜੀਣਾ ਝੂਠ ਆ। ਜੇ ਲੋਕਾਂ ਵਾਸਤੇ ਕੋਈ ਜਿਸ ਕਰ ਨਹੀਂ ਸਕਦੇ ਤਾਂ ਚੰਗਾ ਨਹੀਂ ਕਰ ਸਕਦੇ, ਬੁਰਾ ਵੀ ਨਾ ਕਰੋ। ਜੇ ਮੈਂ ਲੋਕਾਂ ਦਾ ਫਾਇਦਾ ਨਹੀਂ ਕਰ ਸਕਦਾ ਤਾਂ ਨੁਕਸਾਨ ਵੀ ਨਹੀਂ ਕਰੂੰਗਾ। ਇੱਕ ਵਾਰੀ ਸਾਰੀਆਂ ਪਾਰਟੀਆਂ ਤੁਸੀਂ ਮੌਕਾ ਦਿੱਤਾ, ਇੱਕ ਵਾਰੀ ਗਰੀਬ ਪਾਰਟੀ ਨੂੰ ਵੀ ਮੌਕਾ ਦੇ ਕੇ ਸੋ। ਬੇਗਮਪੁਰਾ ਸਾਂਝਾ ਫਰੰਟ ਸਾਡੀ ਪਾਰਟੀ ਹੈ, ਉਹ ਸਾਡੀ ਪਾਰਟੀ ਅੱਗੇ ਆਉਣੀ ਚਾਹੀਦੀ। ਮੈਂ ਮਕਸਦ ਮੇਰਾ ਆਹੀ ਹੈ ਜੀ, ਹੋਰ ਕੋਈ ਮਕਸਦ ਨਹੀਂ। ਆਪਣੇ ਜਿਹੜੀਆਂ ਆਹ ਵੋਟਰਾਂ ਦੀ ਗੱਲ ਕੀਤੀ, ਇੱਥੇ ਬੇਈਮਾਨੀ ਕਰ ਸਕਦੇ, ਦੁਨੀਆਂ ਵਿੱਚ ਆਪਾਂ ਕਈ ਘੁਟਾਲੇ ਕਰਦੇ, ਕਿਸੇ ਨੂੰ ਮਰਵਾ ਸਕਦੇ, ਕਿਸੇ ਝੂਠੇ ਪਰਚੇ ਪਵਾ ਸਕਦੇ ਹਾਂ, ਧੱਕਾ ਸ਼ਾਹੀ ਕਰ ਸਕਦੇ, ਤਾਨਾ ਸ਼ਾਹੀ ਕਰ ਸਕਦੇ ਹਾਂ, ਪਰ ਉੱਥੇ ਕਿਸੇ ਦੀ ਤਾਨਾ ਸ਼ਾਹੀ ਨਹੀਂ ਚੱਲਣੀ। ਕਹਿੰਦੇ ਅਮਨਾ ਦੇ ਹੋਣੇ ਆ ਨਿਬੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ, ਉੱਥੇ ਸਾਰੇ ਨਿਬੇੜੇ ਹੋ ਜਾਣੇ ਆ, ਜਿੰਨੇ ਪਾਪ ਪੁੰਨ ਪ੍ਰੇਤ ਜੋ ਤੂੰ ਕੀਤਾ ਇੱਥੇ, ਗੰਦਾ ਕਰੇਗਾ ਮੰਦਾ ਕਰੇਗਾ। ਕਹਿੰਦੇ ਜਦ ਤੱਕ ਮੰਦਾ ਹੋ, ਜਦੋਂ ਮੰਦਾ ਕਰੋ ਚੰਗਾ ਕਰੋ, ਸਾਰਾ ਲਿਖਿਆ ਜਾ ਰਿਹਾ। ਤੁਸੀਂ ਇਹ ਨਾ ਕਰੋ ਤੁਹਾਨੂੰ ਕੋਈ ਦੇਖਣ ਦਿਆ, ਦਿਨੇ ਸਾਨੂੰ ਸੂਰਜ ਦੇਵਤਾ ਦਿਖ ਰਿਹਾ, ਰਾਤ ਨੂੰ ਚੰਦਰਮਾ ਸਾਨੂੰ ਸਾਡੀ ਕੈਚਿੰਗ ਕਰ ਰਿਹਾ, ਜਾਂ ਤੁਸੀਂ ਸਾਨੂੰ ਮੀਡੀਆ ਵਿੱਚ ਕਰ ਰਿਹਾ, ਇੱਦਾਂ ਸਾਨੂੰ ਕੈਚ ਕਰ ਰਿਹਾ, ਇਕੱਲੀ ਇਕੱਲੀ ਸਾਡੀ ਗੱਲ ਲਿਖੀ ਜਾ ਰਹੀ। ਹੁਣ ਜਦੋਂ ਆਪਾਂ ਸੌਂ ਜਾਂਦੇ ਹਾਂ, ਸਾਡੀ ਆਤਮਾ ਕਿਸ ਚੱਲ ਜਾਂਦੀ? ਸਹੀ ਰਮਾਨ ਨਾਲ ਸੌਂ ਜਾਂਦੇ, ਬਹਿ ਜਾਂਦੇ, ਖਾ ਜਾਂਦੇ। ਕੋਈ ਇੱਦਾਂ ਦਾ ਦਿਨ ਰਾਤ ਵਿਚਾਰੇ ਡਰਾਈਵਰ ਵੀਰ ਵਿੱਚ ਟਰੱਕ ਚਲਾਉਂਦੇ ਆ, ਕਦੇ ਇੱਕ ਘੰਟਾ ਸੌਂਦੇ ਆ, ਕਦੇ ਨੀਂਦ ਨਹੀਂ ਪੂਰੀ ਹੁੰਦੀ, ਉਹ ਵੀ ਤਾਂ ਵਿਚਾਰੇ ਇਨਸਾਨ ਆ। ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਗਰੀਬ ਬੰਦੇ ਦੀ ਗੱਲਬਾਤ ਖਤਮ ਹੋ ਚੁੱਕੀ ਆ, ਸਰਕਾਰ ਵੱਲੋਂ ਕੋਈ ਸਕੀਮ ਆਉਂਦੀ ਗਰੀਬਾਂ ਕੋਲ, ਗਰੀਬਾਂ ਤੱਕ ਪਹੁੰਚ ਨਹੀਂ ਸਕਦੀ। ਨੀਟੂ ਭਾਈ ਪਿਛਲੀ ਵਾਰ ਤੁਸੀਂ ਵੈਸਟ ਹਲਕੇ 'ਚ ਖੜੇ ਹੋਏ ਸੀਗੇ MLA ਦੀ ਵੋਟਾਂ ਦੇ ਲਈ, ਅੱਜ ਜੋ ਫਿਲਹਾਲ ਦਾ ਮਾਹੌਲ ਹੈ, ਸੁਸ਼ੀਲ ਰਿੰਕੂ ਨੂੰ ਆਮ ਆਦਮੀ ਪਾਰਟੀ ਨੇ ਵੋਟ ਟਿਕਟ ਦਿੱਤੀ ਆ, ਉਸਦੇ ਉੱਤੇ ਕੀ ਕਹਿਣਾ ਚਾਹੋਗੇ? ਸਾਰੇ ਡਰੇ ਪਏ ਮੇਰੇ ਕੋਲ, ਮੈਨੂੰ ਵਾਲਾ ਮੈਂ ਕੱਲ੍ਹ ਬਣ ਜਾਊਂਗਾ, ਜੇ ਜਨਤਾ ਨੇ ਮੈਨੂੰ ਚਾਹਿਆ ਬਣਾਉਣ ਵਾਸਤੇ ਤਾਂ ਮੈਂ ਬਣ ਜਾਊਂਗਾ। ਇਹ ਸਾਰੇ ਮੈਨੂੰ ਕਹਿੰਦੇ ਯਾਰ ਤੂੰ ਕਿਉਂ ਫਾਰਮ ਭਰ, ਜਾਂ ਮੈਂ ਇਕੱਲੇ ਨੇ ਫਾਰਮ ਭਰਤੇ, ਸਾਰੀ ਦੁਨੀਆ ਨੇ ਫਾਰਮ ਭਰੇ, ਸਾਰਾ ਰਿਜੈਕਟ ਕਰਾ ਦਿਓ ਯਾਰ ਤੂੰ, ਜਿਹੜਾ ਕਰੇ ਮੈਨੂੰ ਜ਼ਿਆਦਾ ਨਹੀਂ ਤਾਂ 1000 ਫੋਨ ਆ ਗਿਆ ਯਾਰ ਤੂੰ ਫਾਰਮ ਕਿਉਂ। ਮੈਂ ਕਿਹਾ ਮੇਰੀ, ਅੱਛਾ ਮੈਂ ਇਕੱਲਾ ਹੀ ਇੱਥੇ ਦੁਨੀਆਂ 'ਚ ਆ ਗਿਆ, ਬਾਕੀ ਬੰਦੇ ਨਹੀਂ ਹੈਗੇ ਦੁਨੀਆਂ 'ਚ। ਮੈਂ ਬਾਕੀ ਬੰਦੇ ਵੀ ਦੇਖੋ ਨਾ, ਮੈਂ ਤਾਂ ਇਹ ਪ੍ਰਚਾਰ ਵੀ ਸ਼ੁਰੂ ਕੀਤਾ, ਮੈਂ ਤਾਂ ਪਰਮਿਸ਼ਨ ਲੈਣ ਚੱਲਿਆ, 26 ਤਰੀਕ ਹੋ ਗਈ ਆ, ਅੱਜ ਮੈਂ ਪਰਮਿਸ਼ਨ ਲੈਣ ਡਿਆ, ਅਤੇ ਤੁਸੀਂ ਕਹਿੰਦੇ ਬਈ ਇੱਕੋ ਗੱਲ ਕਹਿੰਦੇ ਫੋਨ ਕਰਕੇ ਯਾਰ ਤੂੰ ਨਹੀਂ ਖੜ। ਮੈਂ ਬਾਕੀ ਜਿੰਨੇ ਬੰਦੇ ਹੈਗੇ 19 ਤੋਂ 19, ਉਹਨਾਂ ਨੂੰ ਕਹਿੰਦੇ ਨਾ ਖੜੇ ਹੋ। ਕਈਆਂ ਦੇ ਬੜੇ ਬੜੇ ਤਗੜੇ ਬੰਦੇ ਫੋਨ ਕਰਾਏ, ਕੋਈ ਕਹਿੰਦਾ ਮੈਂ ਫਲਾਣਾ ਬੋਲਦਾ, ਕੋਈ ਕਹਿੰਦਾ ਮੈਂ ਟਮਕਾਣਾ ਬੋਲਦਾ। ਕਿਹਨਾਂ ਕਿਹਨਾਂ ਦੇ ਫੋਨ ਆਏ ਫਿਰ ਬੜਿਆਂ ਦੇ? ਮੈਂ ਨਾਮ ਨਹੀਂ ਲਊਂਗਾ, ਨਾਮ ਲਊਂਗਾ ਕਹਿੰਦਾ ਯਾਰ ਤੁਹਾਡਾ ਨਾਮ ਲੈ ਲਿਆ। ਵਿੱਚ ਰਿਸ਼ਤੇਦਾਰਾਂ ਨੇ ਫੋਨ ਕੀਤੇ ਬਈ ਯਾਰ ਉਹ ਸਾਡਾ ਖਾਸ ਆ, ਸਾਡੇ ਭੂਆ ਦੇ ਮੁੰਡੇ ਦਾ, ਤਾਏ ਦਾ ਪੋਤਰਾ, ਦੋਤਰਾ, ਪਤਾ ਨਹੀਂ ਕਿਹੜਾ। ਮੈਂ ਕਿਹਾ ਯਾਰ ਵੀ ਦੇਖ ਇੰਨੇ ਬੰਦੇ ਖੜੇ ਆ, ਜੇ ਲੋਕਾਂ ਨੇ ਵੋਟ ਪਾਉਣੀ ਮੈਨੂੰ ਪੱਤੇ, ਮੈਨੂੰ ਪਾਉਣੀ ਆ, ਅਤੇ ਜੇ ਤੁਸੀਂ ਜਿੱਤਣਾ ਮੈਂ ਇਹ ਨਹੀਂ ਕਹਿੰਦਾ ਮੈਨੂੰ ਯਾਰ ਲੋਕਤੰਤਰ ਆ, ਜਿਹਨੂੰ ਮਰਜ਼ੀ ਵੋਟ ਪਾ ਦੇਣ ਨਾ ਪਾ ਦੇਣ, ਮੈਂ ਇਹ ਗੱਲ ਕਹੂੰਗਾ ਮੈਨੂੰ ਵੋਟ ਪਾਓ ਜਾਂ ਨਾ ਪੜਾਓ, ਆਪਣੇ ਬੱਚੇ ਜ਼ਰੂਰ ਪੜਾਇਓ, ਕਿਉਂਕਿ ਆਉਣ ਵਾਲਾ ਟਾਈਮ ਇੱਦਾਂ ਦਾ ਨਾ ਲਿਆ ਦੇਣਾ। ਹੁਣ ਪੇਟੀਐਮ ਕਰਦੇ ਆ, ਕਦੀ ਕੁਛ ਕਰਦੇ, ਜੇ ਤੁਹਾਡੇ ਬੱਚੇ ਨੂੰ ਨਾ ਕਰਨਾ ਆ ਤਾਂ ਤੁਹਾਡੇ ਬੱਚਿਆਂ ਨੇ ਤੁਹਾਨੂੰ ਰੋਣਾ ਬੈਠ ਕੇ। ਮੈਨੂੰ ਭਾਵੇਂ ਵੋਟ ਪਾਓ ਜਾਂ ਨਾ ਪਾਓ, ਕੋਈ ਵੀ ਲੀਡਰ ਨਹੀਂ ਗੱਲ ਨਹੀਂ ਕਹਿ, ਪਰ ਆਪਣੇ ਬੱਚਿਆਂ ਨੂੰ ਜ਼ਰੂਰ ਪੜਾ ਲਿਓ। ਇਹਨਾਂ ਨਾਲ ਲੜਾਉਣ ਵਾਸਤੇ ਡਾਕਟਰ ਬਾਬਾ ਸਾਹਿਬ ਭੀਮ ਰਾਓ ਨੇ ਕਿਹਾ ਸੀਗਾ ਵੀ ਸਾਨੂੰ ਸਾਡਾ ਹੱਕ ਤਾਂ ਮਿਲੇਗਾ, ਪੜ੍ਹੋ ਲਿਖੋ ਅੱਗੇ ਬੜੋ, ਠੀਕ ਆ। ਔਰ ਮੈਨੂੰ ਤੁਸੀਂ ਬਿਲਕੁਲ ਵੋਟ ਨਾ ਪਾਓ, ਇੱਕ ਵੋਟ ਨਾ ਪਵੇ ਯਾਰ, ਮੈਨੂੰ ਰਹਿਣ ਦਿਓ, ਵੋਟ ਪਾਇਓ ਨਾ। ਮੈਂ ਸਾਹਮਣੇ ਕਹਿੰਦਾ ਟਕੈਮ, ਮੈਨੂੰ ਡਰ ਨਹੀਂ ਹੈਗਾ ਵੋਟ, ਤੁਹਾਡੀ ਵੋਟਾਂ ਕਰਕੇ ਦੇਖੋ ਤੁਹਾਡੇ ਬੱਚੇ ਪੜ੍ਹਨਗੇ ਤਾਂ ਅੱਗੇ ਕਾਮਯਾਬ ਬਣਨਗੇ। ਸਭ ਤੋਂ ਵੱਡਾ ਕੰਮ ਹੁੰਦਾ ਇਲੈਕਸ਼ਨ 'ਚ ਖੜ੍ਹਾ ਹੋਣਾ, ਖੜ੍ਹੇ ਹੋਣਾ ਹੀ ਮੁਸ਼ਕਲ ਆ, ਵੀ ਖੜ੍ਹੇ ਹੋ ਕੇ ਦਿਖਾ ਦਿਓ ਕੋਈ। ਮੈਂ ਗੁਰੂ ਵਾਲਮੀਕ ਕੌਮ, ਗੁਰੂ ਰਵਿਦਾਸ ਕੌਮ, ਸਿੱਖ ਸਮਾਜ, ਜਿੰਨੇ ਵੀ ਸਮਾਜ ਆ, ਮੁਸਲਿਮ ਸਮਾਜ, ਜੋ ਵੀ ਕ੍ਰਿਸਚਨ ਸਮਾਜ, ਸਾਰਿਆਂ ਨੂੰ ਕਹਿਣਾ ਯਾਰ ਇਹਨਾਂ 'ਚੋਂ 10-10, 20-20 ਬੰਦੇ ਐਤਕੀ ਸਾਰੇ ਖੜ੍ਹੇ ਹੋ ਕੇ ਦੇਖੋ, ਤੁਹਾਨੂੰ ਪਤਾ ਲੱਗ ਜਾਏਗਾ ਕਿੱਥੇ ਘੁਟਾਲਾ ਹੋਣ ਡਿਆ, ਕਿੱਥੇ, ਕਿਉਂਕਿ ਜਦ ਤੱਕ ਅਸੀਂ
पानी की गहराई च नहीं बढ़ा के सू गहराई नहीं पता लगनी, तुम आप पता जाएगा तुम फर्क कितने समझा जा रहा। बड़िया पार्टियां पहले महीना महीना पहले वोट लग गए साढ़े 24 तरीक तो बाद अज अस इश्तहार छपते पे आज 26 तरीक हुई है इश्तहार छपते पे वोट छपते पे आज असं जाके लाने अज परमिशन लै ली लैके असं शुरू करने तो उन्होंने कितना महीना पहले चोन कमिश्नर तक गल पहुंची नहीं है मेरी गल चोन कमिश्नर तक जरूर पहुँचाओ मैं बहुत बहुत धन्यवाद करूँगा क्योंकि यही गल ना चोन कमिश्नर साहब के कान च निकलनी चाहिए डीसी साहब ने नहीं पता लगा या कमिश्नर साहब नहीं पता लगा या साढ़े मीडिया परिवार है एक वीडियो बना के जरूर इन्होंने दिखा भी आ देखो इतने की हो रहा आप गल की हूँ भी डीसी दफ्तर के मौजूद हो तुम अंदर लोगों ने कहना भी यह बंदा एंटी है जी जे फलाना ढिंगाड़ मेरी तो गल मननी नहीं कहे जे मेरी गल मनते मैं लोग फोन थोड़ी करते भी यार तू नहीं खड़ा होना सगा मैं क्यों नहीं खड़ा होना सर कहते फिर अगली बार नहीं खड़ा होगा मैं क्या क्यों नहीं खड़ाऊंगा मैं भी मेरे जिता दो मैं एक बार जनता का काम ना कर सकता मैं दोबारा नहीं खड़ाऊंगा यही गल होगी ये तुम गल ना कहो भी तू खड़ा हो गया यार इको ही फोन आता यार तू फिर खड़ा हो गया मैं यार सारी 19-31 बंद ने इतने डी फाइल भरी सी डीसी साहब ने जोड़े बंद हाजिर से 19 बंद हाजिर से 20 बंद उन्होंने 20 बंद पास किए उन्होंने 19-1 बंद ने फाइल वापस ले ली 19 बंद रह गए ठीक है जी उन्होंने कोई सरदर्दी नहीं मेरे खड़े होने व्डिया व्डिया पार्टियां व्डे व्डे बंद बड़ा दुख लगा भी ये बंदा क्यों खड़ा यानी कि एक गरीब बंदा सीट लै जाएगा वो ढिड दर्द होंगे वो दर्द होंगे चोन प्रचार शुरू किया खुद गाने बनाने बड़े फेमस हो कि तुसी किसी भी सिचुएशन से गाना बना लेंगे अपने उत्ते केड़ा गाना बनाया जो इलेक्शन मेरी गल सुनो भैन जी गाने की एक पासे रह गया मिनी मैं सस कुटनी पार्ट टू फिल्म आया एक मैं हिंदी फिल्म च भी आ गया वा शक्ति कपूर जी ना बहुत छेती तुम देखने मिलेगी नी मैं सस कुटनी पार्ट टू वे देखे तो एक शक्ति कपूर ना मेरा थोड़ा रोल आ और मैं भी फिल्म गाने बंद कर नहीं गाने भी चलूगा सारा कुछ चलूगा फिलहाल यह ध्यान है इलेक्शन वाला अपने इलेक्शन ते तुसी खड़े हो ताड़े फैंस भी जानते कि कदा गाना ताड़े अपने उत्ते इलेक्शन उत्ते गाना नहीं तैयार किया उदा डीजीपी पंजाब दा जड़दी कोठी मैं मुंडा फौजी दा कुड़ी मैनू कहंदी गॉड ब्लेस यू यारियां मैं चमकीला बड़े गाने लिखे सब तुसी ता खड़े खड़े गाना बना दिंदे हो तुसी ता इस चीज दे लई फेमस बड़े हो दिमाग इलेक्शन लगा भी मैं देखण रिहा भी यार किन्ना फर्क समझदा कई लोगों दे लई पब्लिसिटी करदा ड्रामा करदा कपड़े फाड़ ओ यार मैं फगवाड़े विच कपड़े फाड़ दी मैं कहा अज मेरे कपड़े फाड़े ना देखो कल लोकतंत्र अज देख लो किहड़ा बंदा नहीं दुखी एक बंदा मैं दस दे मेरा कारोबार चल रहा कारपेंटर मजदूर मिस्त्री पलंबर जिहड़े बंदे मर्जी लै जाओ सब दुखी है क्योंकि सरकार की जी चीज़ा गरीबा बंदे को नहीं पहुँच सकदिया सहूलत नहीं पहुँच सकदिया तो जब तक सहूलत नहीं पहुँचनगिया किसी इंसाना को फिर बेड़ा गर्क प्रचार करूँगे किदा प्रचार साढ़ा वक्खरा होगा 28 तरीक तो बाद प्रचार नजर आए इस तरह का फिर मैं देखो नहीं दसना जी हजे नहीं दसना क्योंकि हजे दसता की पता है पहले ऑब्जैक्शन ला दो कोई ना कोई मेरे से अगे परचे थोड़े पाए इन्होंने हूँ परचों की कमी है लीडर दो ही काम कर सकते हैं या मरवा सकते हैं या परचे पा सकते हैं परचे की गल करिए तुहाडे ते कोरोना काल दे विच भी एक परचा पिया सीगा ओदी ओदा कित्थे तक पहुंचे देखो जे रब सच्चा वा मैं जज नूं ते रब नूं मंनदा रब ते जज इको ही आ वकील साहब भी साढ़े रब ही आ जे सच्चे रब होणगे तां आपां दुद्ध वांगू बाहर आ जांगे जे नहीं बाकी रब की मर्जी है जी जे ऐतकी भी वोटां ना पईआं तां फिर ये साढ़े भाई साहब वड्डे जी बहुत सपोर्ट कीती साडी इन्होंने रंधावा मसंदा जी इन्होंने डोर टू डोर कराना मेरा देखो मैं गल कहना चाहता देखो एक मौका एक एक गरीब बंदे नूं मौका देना चाहिए जी एक इस टाइम सारिया पार्टियां देख देख लिया आम आदमी कांग्रेस बीजेपी अकाली दल बहुजन समाजवादी सारिया पार्टियां मौका दे एक साड़ा साड़ा नंबर रखना चाहिए जी ऐतकी कितने हार गए तो कपड़े कुपड़े तभी फाड़ूंगे नहीं फिर कारोबार करांगे बाहर चल जाएंगे फिर इतने नहीं रहेंगे तो बाद फिर इलेक्शन नहीं लड़ने लोगों को एक बार स्नेहा दे दो कि जे ऐतकी मैनूं वोटां नहीं पईआं तां मैं खड़े देखो मैं फिर जिदा कि साढ़े उस्ताद जी सिद्धू मूसेवाले गाने आए हैं फिर गाने मैं बड़े लिखे है फिर सारे गाने लाइव गाने हैं और लाइव किदा वीडियो फिर किसी ने बाहर जाके ही गावे इतने नहीं फिर क्योंकि इतने अपना सिस्टम सारा खत्म होना बोरी बिस्तरा गोल होना ऐ जो कुछ है सारा कुछ ला चले हैं फिर उस तो बाद करजा फिर लवेंगे फिर बाहर जावे बहरों फिर कमा कुछ लवेंगे फिर एंड गाना सुना दो केड़ा गाना जी तुम्हें चमकीले सुना दी सारी चमकीले सुना दी ओ दे वांगू मेरी भी ता डोंगी पूरी सोचनी बेड उत्ते लिखा गाने करा कंपोजनी आऊगी सलामी पैगला बैठा शामी आऊगी सलामी पैगला बैठा शामी फूक मार के मैं करूं आसमान हाय नी नीला ओ नी मैं बन के दिखाऊं डुगरी दा चमकीला ओ नी मैं बन के दिखाऊं चमकीला बनना के नेता बनना देखो जे जनता दी मर्जी है मैं ते नेता बनना चाहना जे चमकीला तौर ते फिर चमकीला उस्ताद जिंदाबाद नेटू शटरा वाला जिन्हों का कहना यह सी कि जेकर ऐतकी वोटा ना पईआं तां उन्हां वल्लों
फिर दोबारा तो इलेक्शन दे विच खड़ा नहीं होया जाएगा। फिर नीटू शटरा वाले तो नीटू शटरा वाले ही ने जो कि लोगों नू एंटरटेन करन दे लई अलग अलग रूप दे विच सामने आते हैं, कभी हस्ती मान ते कभी किसी ना किसी गाने के जरिए ऐतकी लोगों नू एंटरटेन करन लई पहुंचे ने वह जलंधर लोग सभा जिमनी चोन दे विच जिथे कि वह खड़े हुए हैं ते चोन निशान उन्हां दा है ऑटो। सो यह देखने योग होगा कि इस बारी नीटू शटरा वाले कितनियां वोटां पैंदियां ने और कितना सहयोग जलंधर वासी नीटू शटरा वाले देंगे। कैमरा परसन तरुण नाल भावना जलंधर।